ऑफिस ऑफ इन अदर नहीं निकल दम मेरा ना कैसे चले यार दुबई मीटिंग आ गाइस दुबई जा रहे हैं मैं दे थनु दुबई जा वेलकम बैक गाइस गाइस बड़े दिन बाद ब्लॉग बना रहे हैं यार टाइम टाइम मेरा मुंह भी पूरा नहीं लग रहा है देखते हैं आज कितना ना ब्लॉग बनता है कुछ नहीं सोचा कुछ नहीं किया चल पड़े हैं राहों पे कैमरा हाथ में लेके कोई प्लान नहीं हैगा कुछ नहीं हैगा कॉफी लेके गड्डी गड्डी तो बाद दुबई फिर जाके मिल गया ठीक करना है तो हम इनू पे करना भाई करूंगा वेलकम बैक टू डूब्रो चैनल मिल रहे हैं दुबई बाबास भाई जी डेस्टिनेशन ते पहुंच गए हैं दुबई जिथे भाई दी मीटिंग आ ये जंदा अंदर हुण ते आपा कर दे दा वेट इत्थे दी मीटिंग आ Let's go. Meeting ho gayi. Excellent sir. Chalo theek hai. All positive. Chalo. Aisi bhai da gym jehda utte hai. Eh personal trainer di meeting is hundi rehndi hai. Ta karke assi bhi naal fir ajj aa gaye ha bhai de. Chalo chalde hai fir. Chaliye. Nahi jana sad naal. Okay chalo fir. Gal idda wa. Gharon assi tur ke Dubai aata gaye. लेकिन हम सू पता नहीं लगता असं आता टाइम पास किमें करिए शारजा दे विच हैगे हैं ठीक है तो हम सू दिमाग दे विच आईडिया नहीं आ रहा भी आता कुछ खाया पिया जाए या किसी मित्र को किसी जिते कोई भी प्लेस जिते वधिया लगे जिते तुहानू भी वधिया लगे साडे कोल अज निकल के रुशार जाए ये भी मन है कि असं ट्रैवलिंग ही करते रहिए सारा दिन मतलब कदे कदे बंदे नूं गड्डी भी चलानी चाहिए फ्री होके हाँ जी मित्रों लो जी थोनों एक दिखाइए चीज Now we reached here at Sharjah Cornish area. So, देखिए मतलब एक पुरानी यादा जुड़ी हुई मेरी ना मतलब हार्बर पोर्ट लॉन्च शिप ठीक है ता करके मैं पूछना चाहूँगा कि इतों की जो याद पुरानी यादा आदि जो तुम कितने एक्सपीरियंस हो इन चीज़ों के कोई भी पुराने टाइम के शिप का नहीं छोटी मोटी वोटा का इन्हों लॉन्चा का धक्का पानी दे विच कहिंदा मैं तैर के ओ एंड ते जाऊंगा ओके ते कोई बड़ी गल नहीं इत्थे नूं धक्का देवांगे धक्का दे के इहने इत्थों लै के उत्थे तक जिहड़ी डोबे आणा मैनूं इन्ना तां पता मतलब जा रहे सी यार टू बी वेरी ऑनेस्ट कार दे विच एरिया वधिया वा अच्छा चल रोक के चलदे आ देख लो तुसीं वी और नैक्सट लोकेशन से चलते हैं पता नहीं कि दिखाता एरिया शारजा का कॉर्निश एरिया है ना आओ तो इंजॉय करो शाम के टाइम जो इतने लोकल रहा वा स्पैशल आने की कोई लोड़ नहीं पंजाब रोडवेज की लारी Oh, oh, oh.
ਟੋਲ ਗੇਟ ਲੰਘ ਗਿਆ, ਚਾਰ ਤਰ੍ਹਾਂ ਮੈਨੇ ਕੱਟ ਲੈਣੇ ਆ। ਮੈਸੇਜ ਆ ਜਾਣਾ ਫੋਨ 'ਤੇ, ਬਾਈ ਜੀ ਤੁਹਾਨੂੰ ਮਤਲਬ ਕਿ ਫਟਕਾ ਲੱਗ ਚੁੱਕਿਆ ਚਾਰ ਤਰ੍ਹਾਂ ਦਾ। ਅਤੇ ਇਹ ਸੀਗਾ ਸਾਰਾ ਟੋਟਲ ਮਿਲਾ ਕੇ ਸ਼ਾਰਜਾ, ਠੀਕ ਹੈ। ਵਾਈਲਡ ਟਰੈਵਲਿੰਗ ਤੁਹਾਨੂੰ ਮਤਲਬ ਵੀਡੀਓ ਕੈਪਚਰ ਕੀਤੀ ਆ, ਟਰਾਈ ਕੀਤਾ ਵਾ ਤੁਹਾਨੂੰ ਦਿਖਾਉਣ ਲਈ। ਨੋਰਮਲ ਵੀਡੀਓ ਨਹੀਂ ਆਊਗੀ, ਉਹਨੂੰ ਆਪਾਂ ਥੋੜ੍ਹਾ ਜਿਹਾ ਫੋਰਵਰਡ ਕਰਕੇ ਦਿਖਾਵਾਂਗੇ, ਫਾਸਟ ਫਾਸਟ ਸਿੱਕ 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 ਕਰਕੇ, ਠੀਕ ਹੈ। ਅਤੇ ਇੰਜੋਏ ਕਰਿਓ ਫਿਰ ਵੀਡੀਓ। ਚਲੋ ਨੈਕਸਟ ਸਟੇਸ਼ਨ ਦੇਖਦੇ ਹਾਂ ਕਿਹੜਾ ਮਿਲਦਾ, ਕਿੱਥੇ ਅਸੀਂ ਜਾਂਦੇ ਹਾਂ। ਵੈਸੇ ਕਦੇ ਕਦੇ ਅਗਰ ਤੁਹਾਡੇ ਕੋਲ ਟਾਈਮ ਹੋਵੇ ਵੀਰੇ, ਛੁੱਟੀ ਹੋਵੇ, ਹੈ ਨਾ, ਟਾਈਮ ਹੈਗਾ, ਗੱਡੀ ਹੈਗੀ ਤੁਹਾਡੇ ਕੋਲ, ਤਾਂ ਇੱਕ ਉਈਂ ਮਤਲਬ ਗੇੜੀ ਛੇੜੀ ਮਾਰਨ ਲਈ ਤੁਸੀਂ ਨਿਕਲ ਲਓ ਸ਼ਾਰਜਾ ਨੂੰ ਜਾਂ ਦੁਬਈ ਨੂੰ, ਹੈ ਨਾ। ਠੰਡਾ ਜਿਹਾ ਮੌਸਮ ਹੋਵੇ, ਵਧੀਆ ਜਿਹਾ, ਗਰਮੀ 'ਚ ਨਿਕਲ ਦੀ ਕੋਈ ਜ਼ਰੂਰਤ ਨਹੀਂ, ਅਤੇ ਮੌਸਮ ਵਧੀਆ ਹੋਣਾ ਚਾਹੀਦਾ। ਕਿਉਂਕਿ ਹੁਣ ਵੱਜਦੇ ਆ 4:18 ਹੋ ਗਿਆ, ਮੌਸਮ ਅੱਛਾ ਹੋ ਗਿਆ, ਗਰਮੀ ਜ਼ਿਆਦਾ ਨਹੀਂ ਹੈਗੀ, ਤੁਸੀਂ ਬਾਹਰ ਵੀ ਨਿਕਲ ਸਕਦੇ ਹੋ। ਤੁਸੀਂ ਡਰਾਈਵ ਕਰਨ ਲਈ ਨਿਕਲੋ, ਮਤਲਬ ਐਕਸਪਲੋਰ ਕਰੋ, ਤੁਹਾਡੇ 2-3 ਘੰਟੇ ਐਵੇਂ ਨਿਕਲ ਜਾਣੇ, ਔਰ ਅੱਛਾ ਵੀ ਲੱਗੇਗਾ, ਰਿਲੈਕਸ ਵੀ ਹੋਊਗਾ ਬੰਦਾ, ਗਰੰਟੀ ਹੈ। ਮੈਂ ਆਪਦੀ ਦੱਸ ਰਿਹਾ ਸਿਚੁਏਸ਼ਨ, ਸ਼ਾਇਦ ਮਤਲਬ ਕੋਈ ਦੂਸਰਾ ਬੰਦਾ ਖੱਜਲ ਹੁੰਦਾ ਹੋਵੇ, ਹੈ ਨਾ, ਟਰਾਫਿਕ ਆਪਣੇ ਵਾਂਗੂ ਵਿਹਲੇ ਥੋੜ੍ਹੀ, ਕੰਮ ਕਰ ਵਾਲੇ ਕੰਮ ਛੱਡ ਕੇ ਥੋੜ੍ਹੀ ਨਹੀਂ, ਸਾਰੇ ਥੱਕੇ ਟੁੱਟੇ ਪਏ ਨੇ ਕੰਮ ਕਾਰ ਕਰਕੇ। ਟਾਈਮ ਕੱਢਣੇ ਬਹੁਤ ਜ਼ਰੂਰੀ ਆ ਆਪਦੀ ਲਾਈਫ ਨੂੰ ਇੰਜੋਏ ਕਰਨ ਲਈ, ਇੱਕ ਹੀ ਲਾਈਫ ਆ ਜ਼ਿੰਦਗੀ 'ਚ, ਉਹਨੂੰ ਇੰਜੋਏ ਕਰ ਲਓ, ਔਖੇ ਸੌਖੇ ਟਾਈਮ ਕੱਢ ਲਓ, ਠੀਕ ਹੈ। ਬਾਅਦ ਵਿੱਚ ਨਹੀਂ, 50-60 ਜਦੋਂ ਹੋ ਗਏ ਨਾ ਉਮਰ, ਫਿਰ ਤੁਸੀਂ ਪਛਤਾਉਣਾ ਕਿ ਯਾਰ ਉਦੋਂ ਫਿਰ ਗੋਡਿਆਂ 'ਤੇ ਭਾਰ ਨਹੀਂ ਚੱਲਣਾ, ਗੋਡਿਆਂ 'ਤੇ ਭਾਰ ਨਹੀਂ ਚੱਲਣਾ। ਅਤੇ ਉਦੋਂ ਅਗਰ 4 ਪੈਸੇ ਕੋਲ ਵੀ ਹੋਏ ਤਾਂ ਟਾਈਮ ਵੀ ਹੋਊਗਾ, ਲੇਕਿਨ ਸਿਹਤ ਨੇ ਹੈਲਥ ਨੇ ਤੁਹਾਨੂੰ ਇਜਾਜ਼ਤ ਨਹੀਂ ਦੇਣੀ ਗੀ। ਚੰਗਾ ਬਾਈ, ਗੱਡੀ ਚੜ੍ਹ ਜਾਣਾ ਆਪਾਂ, 60 ਨਹੀਂ ਉਮਰ ਹੋਣੀ, ਨਹੀਂ ਨਹੀਂ ਹੋਣੀ ਚਾਹੀਦੀ, 60-70-80-90 ਮਰਨਾ ਚਾਹੀਦਾ। ਜੇ ਔਲਾਦ ਚੰਗੀ ਨਿਕਲ ਗਈ ਫਿਰ ਤਾਂ 100 ਵੀ ਹੋ ਜਾਵੇ, ਕੋਈ ਟੈਨਸ਼ਨ ਨਹੀਂ। ਜੇ ਔਲਾਦ ਵੀਰ ਨਾ ਤੰਗੀ ਨਿਕਲੀ ਨਾ ਨਿਕਲ ਲਓ ਪਹਿਲਾਂ ਹੀ, ਮੈਂ ਤਾਂ ਆਦਾ। ਚੱਲ ਠੀਕ ਹੈ ਫਿਰ, ਮਿਲਦੇ ਹਾਂ ਵੀਰੇ, ਠੀਕ ਹੈ। ਕਿਹੜਾ ਵੀਰਾ ਉੱਧਰ, ਕਿਹਨੂੰ ਵੀਰਾ ਵੀਰਾ ਕਰੀ ਜਾਂਦਾ, ਦੁਨੀਆਂ ਦੇਖੂਗੀ। ਹਾਲੇ ਕੋਈ ਗੱਲ ਨੀ, ਨਵੇਂ ਨਵੇਂ ਆ, ਹੌਲੀ ਹੌਲੀ ਗੱਡੀ ਚੜ੍ਹਦੀ ਹੁੰਦੀ ਆ, ਕੋਈ ਨੀ, ਦੁਨੀਆਂ ਵੀ ਦੇਖੂਗੀ। ਵੀਰੇ ਖੋਲਿਓ ਚੀਜ਼ਾਂ, ਇਹ ਬੰਦੇ ਨੇ ਕਿੱਥੇ ਜਾਣਾ ਯਾਰ, ਸੀ ਰੈਡ ਲਾਈਟ ਹੋਈ ਹੋਈ ਆ, ਪਤਾ ਨੀ ਕਿਹੜੀ ਕਾਲੀ ਆ, ਸਾਰੇ ਬੰਦੇ ਟਕਾ ਨਾਲ ਖੜੇ ਆ। ਇਹ ਵੀ ਦੇਖੋ, ਇਹ ਲਾਸਟ ਆ, ਮਤਲਬ ਇਹ ਬੰਦਾ ਖੜਾ ਨਾ, ਇਹ ਕਾਰ ਆ, ਇਹ ਪਿਕਅਪ ਆ, ਤੇ ਉਧਰ ਵੀ ਦੇਖ ਲਓ ਦੂਸਰੀ ਸਾਈਡ ਤੇ ਉਹ ਵੀ ਖੜਾ, ਇਹਨੂੰ ਪਤਾ ਨੀ ਕਿਹੜੀ ਕਾਲੀ ਆ ਇਹ, ਬਈ ਜੇ ਇਹਨੇ ਪੈਰੀ ਹੱਥ ਲਾਉਣਾ ਹੁੰਦਾ ਇਹੋ ਜਿਹਾ ਮਾਮਿਆਂ ਦੇ, ਮਤਲਬ ਤੁਹਾਨੂੰ ਮਿਲ ਜਾਣਗੇ, ਇਹੋ ਜਿਹੀ ਗੱਲ ਨੀ ਵੀ ਇੱਥੇ ਵੀ ਹੈ ਨੀ ਗੇ, ਤੇ ਸਿਰਫ ਰੂਲਸ ਨੇ, ਫਾਈਨਸ ਨੇ ਰੋਕੇ ਹੋਏ ਨੇ। ਇਨਸਾਨ ਤਾਂ ਇਹ ਉਹੀ ਲੋਕ ਨੇ ਜਿਹੜੇ ਆਪ ਮਤਲਬ ਪਿੱਛੋਂ ਆਉਂਦੇ ਨੇ ਛੱਡ ਕੇ ਗੰਦ ਪਾਉਣਾ, ਚੰਗਾ ਭਲਾ ਸਿਆਣਾ ਬੰਦਾ ਨਾਲ ਯਾਰ ਹਜੇ ਵੀ ਭਜਾਈ ਜਾਂਦਾ ਇਹ। ਐ ਪਿੱਛੇ ਵਾਲੀ ਗੱਡੀ ਆ ਨਾ, ਕਿੱਦਾਂ ਗੈਪ ਦਿੱਤਾ ਦੇਖੋ, ਇਹ ਉਹ ਦੇਖੋ, ਹੈਗੀ ਇੱਕ ਕਮਿਊਨਿਟੀ ਹੈਗੀ ਆ, ਮੈਂ ਨਾਂ ਨਹੀਂ ਮੈਂਸ਼ਨ ਕਰਨਾ ਜਿਹੜੀ, ਮਤਲਬ ਤੇ ਉਹ ਸਭ ਨੂੰ ਪਤਾ ਦੁਬਈ ਦੇ ਵਿੱਚ ਕਿਹੜੀ ਕਮਿਊਨਿਟੀ ਮਤਲਬ ਡਰਾਈਵ ਦੀ ਮਾਂ ਭੈਣ ਇੱਕ ਕਰਦੀ ਆ। ਹੈਗੇ ਨੇ ਇਹੋ ਜਿਹੇ ਲੋਕ ਵੀ ਜੋ ਜਿਹਨਾਂ ਨੂੰ ਗੱਡੀ ਆਉਂਦੀ, ਮਤਲਬ ਉਹਨਾਂ ਨੂੰ 20-30 ਸਾਲ ਵੀ ਹੋ ਗਏ ਦੁਬਈ ਦੇ ਵਿੱਚ ਰੋਡਾਂ ਦੇ ਉੱਤੇ ਗੱਡੀ ਚਲਾਉਂਦੇ ਨੇ, ਉਹਨਾਂ ਤੇ ਗੱਡੀ ਡਰਾਈਵ ਨਹੀਂ ਕਰਨੀ। ਵੈਸੇ ਰੋਡਾਂ ਦੇ ਉੱਤੇ ਵੀ ਟਾਈਮ ਪਾਸ ਤੁਹਾਡਾ ਬਹੁਤ ਵਧੀਆ ਹੋ ਸਕਦਾ, ਅਗਰ ਤੁਸੀਂ ਫਨ ਕਰੋ, ਅਗਰ ਤੁਸੀਂ ਲੱਭੋ, ਬਹੁਤ ਕਰੈਕਟਰ ਮਿਲ ਜਾਣਗੇ। ਠੀਕ ਹੈ ਵੀਰੇ, ਚੱਲਦੇ ਹਾਂ, ਭੁੱਖ ਲੱਗੀ ਆ। ਆਪਣਾ ਜਿਮ ਲਾ ਕੇ ਇਹਨੂੰ ਕੇਐਫਸੀ ਖਵਾ ਦੇਣਾ, ਪੈਸੇ ਦੇਣ ਲੱਗਿਆ ਮੈਂ ਬਾਈ ਦੇ ਬਸ ਚ।
ਡ੍ਰੌਪ ਕਰਤਾ ਨਾਓ ਵੀ ਆਰ ਗੋਇੰਗ ਟੂ ਅਲਾਈਨ ਓਕੇ ਅੱਜ ਦੇ ਵਲੌਗ ਦਾ ਐਂਡ ਇੱਥੇ ਹੀ ਕਰਦੇ ਹਾਂ ਬਾਈ ਜੀ ਥੈਂਕ ਯੂ ਸੋ ਮੱਚ ਬਾਏ ਬਾਏ ਡੂ ਸਬਸਕ੍ਰਾਈਬ ਲਾਈਕ ਸ਼ੇਅਰ ਐਂਡ ਕਮੈਂਟ ਇਫ ਯੂ ਲਾਈਕ ਡੂ ਬਰੋ ਵੀਡੀਓ ਆਈ ਨੋ ਅੱਜ ਆਹ ਵਾਲੇ ਵਲੌਗ ਦੇ ਵਿੱਚ ਕੰਟੈਂਟ ਇੰਨਾ ਜ਼ਿਆਦਾ ਨਹੀਂ ਹੋਣਾ ਕਈ ਵਾਰ ਇਹ ਹੁੰਦਾ ਕਿ ਯਾਰ ਬੰਦਾ ਨੋਰਮਲ ਵਲੌਗ ਵੀ ਬਣਾ ਦਿੰਦਾ ਅਤੇ ਲੋਕੇਸ਼ਨਸ ਤਾਂ ਅਸੀਂ ਮਤਲਬ ਐਕਸਪਲੋਰ ਕਰਦੇ ਰਹਾਂਗੇ ਦੁਬਈ ਦੇ ਵਿੱਚ ਮਤਲਬ ਟਾਈਮ ਮਿਲੇਗਾ ਔਰ ਵਲੌਗ ਬਣਾਉਣ ਦਾ ਨਿਊ ਲੋਕੇਸ਼ਨਸ ਦਾ ਠੀਕ ਹੈ ਅਤੇ ਥੈਂਕ ਯੂ ਸੋ ਮੱਚ ਪਲੀਜ਼ ਡੂ ਸਬਸਕ੍ਰਾਈਬ ਲਾਈਕ ਸ਼ੇਅਰ ਐਂਡ ਕਮੈਂਟ ਥੈਂਕ ਯੂ ਗੁੱਡ ਨਾਈਟ ਬਾਏ ਬਾਏ ਗੁੱਡ ਨਾਈਟ